ਕਿਦੇ ਟੁਰ ਗਏ ਹੋ? ਲੁਕੀ ਕਾਲ ਛੱਡਿਆ ਕਸਮ ਕਹਿ ਆ ਬੰਦਾ ਜਿਹੜਾ ਨਹੀਂ ਇਹ ਕਸਮ ਹੈ ਮੈਂ ਬੜਾ ਸਫਰ ਕੀਤਾ ਬੜਾ ਤੁਰਿਆ ਅੱਛਾ ਬੜਾ ਲਾਜ ਨਹੀਂ ਮਸਲਾ ਨਹੀਂ ਮੜੀ ਅੱਜ ਤੰਦੀਰ ਪਈ ਮੇਰੀ ਮੇਰੇ ਨਾਲ ਆਇਆ ਹੋ ਠੀਕ ਹੈ ਇਸ ਟਾਈਮ ਦਾ ਤੂੰ ਦੇਖਣਾ ਸਕੂਟਰ ਦੇ ਪੰਚਰ ਹੋ ਗਿਆ ਹੋ ਠੀਕ ਹੈ ਇਹ ਕਿਹੜਾ ਬੰਦਾ ਐਡਾ ਚੰਗਾ ਮੂੰਹ ਵਿਖਾ ਖਾਂ ਮਨਾ ਮੰਡੀ ਤਾਂ ਵੇਚਣਾ ਆ ਜੀ ਮੋਟਰਸਾਈਕਲ ਜਿਹੜਾ ਨਹੀਂ ਅਸੀਂ ਖੜੇ ਹਾਂ ਪੰਚਰ ਹੋਇਆ ਇਹ ਕਿਹੜੇ ਜਾਈ ਦਾ ਹੁਣ ਕੋਟ ਮੋਮੋ ਨਾ ਜਨਾਬ ਅਸੀਂ ਮਨਾ ਸਦੀਕ ਪਲਾਜ਼ਾ ਨਹੀਂ ਆ ਆ ਵੇਖੇ ਨਾ ਬਾਰਡਰ ਵਾਲਾ ਇੱਥੇ ਹਾਂ ਚਲੋ ਮੋਟਰਸਾਈਕਲ ਪੰਚਰ ਹੋਇਆ ਪੰਚਰ ਵਾਲੀ ਦੁਕਾਨ ਵਾਲਿਆਂ ਨੇ ਘਰੋਂ ਉਠਾਇਆ ਉਠਾ ਕੇ ਪੰਚਰ ਲਵਾਇਆ ਅੱਛਾ ਉਹ ਦੋ ਵਾਰ ਟੂਬ ਚੈੱਕ ਕੀਤੀ ਹੈ ਜਨਾਬ ਉਹ ਇਹ ਪੰਚਰ ਹੀ ਕੋਈ ਨਹੀਂ ਨਿਕਲਿਆ ਇਸ ਬੰਦੇ ਹਵਾ ਭਰੀ ਹੈ ਅੱਲਾ ਜਾਣਦਾ ਇਸ ਕਿਵੇਂ ਕੀਤਾ ਹੈ ਟੂਟੀ ਜਿੱਲੀ ਕੀਤੀ ਹੈ ਹਵਾ ਮੁੜ ਲੈ ਗਈ ਹੁਣ ਇਹ ਤਾਂ ਪਤਾ ਹੀ ਨਾ ਬਸ਼ਰ ਹੁਣ ਤੂੰ ਮੈਨੂੰ ਇਹ ਦੱਸ ਸਾਰੀ ਰਾਤ ਜਾਗਦੇ ਹੋ ਇਹ ਸਕੂਲ ਨੂੰ ਤਰੀਕ ਕਿਸੇ ਕੀਤਾ ਜਾਵੇ ਤਾਂ ਤੂੰ ਬੰਦਾ ਕੋਈ ਜਾਗਦੇ ਤੇ ਦੂਜੇ ਸਾਡੇ ਪਾਕਿਸਤਾਨ ਦੀ ਰਸਮ ਹੈ ਹਾਂ ਇਹ ਯੋ ਰੜਾ ਰਿੱਟਾ ਉੱਤਾ ਜਨਾ ਕੋਈ ਬਾਤੀ ਨਹੀਂ ਜੋ ਤਾਂ ਹਾਲ ਕੀਤਾ ਹੁਣ ਅੱਗੋ ਕੋਈ ਨੀ ਕੇ ਇਦਾਂ ਪੰਚਰ ਹੋ ਗਿਆ ਰਾਜਾ ਅੱਗਾਂ ਤੈਨੂੰ ਵਿਚਕਾਰ ਬਾ ਕੇ ਅਸੀਂ ਜ਼ਲੀਲ ਬਥੇਰਾ ਛੇਕ ਲਿਆਂਦਾ ਹੁਣ ਵਾਰੀ ਤੇਰੀ ਆ ਗਈ ਹੈ ਚੱਲ ਜੱਟਾ ਛੇਕ ਨਾ ਜਿਵੇਂ ਬਖਤ ਗਾਬੂ ਛਿਕਦੀ ਹੈ ਮੈਂ ਪਿੱਛੋਂ ਦੱਸਦੇ ਰਵਿਆ ਬੜੀ ਚਾਸ ਆਈ ਹੈ ਯਾਰ ਜ਼ਲੀਲ ਹੋ ਗਏ ਸਾਰੀ ਰਾਤ ਟੋਰੇ ਵਿੱਚ ਹੀ ਰਹੇ ਹਾਂ
ਸਾਰੀ ਰਾਤ ਨਾ ਬੇਲੀ ਆਈ ਟੋਰੇ ਵਿੱਚ ਲੱਗ ਗਈ ਜੀ ਨਹੀਂ ਘੜ ਸਰਗੀ ਦੀਆਂ ਅਜ਼ਾਨਾਂ ਹੋਣ ਵਾਲੀਆਂ ਨੂੰ ਜਨਾਬ ਅਸੀਂ ਕੋਟ ਮਮਨ ਮੋਟਰ ਵਾਲਾ ਪੁਲ ਪੈ ਚੜਦੇ ਆ ਰਾਜਾ ਆ ਗਏ ਗੱਡੀ ਲੈ ਕੇ ਤੇ ਅਸੀਂ ਦੇ ਵਿੱਚ ਵੜੂਗੀ ਜਨਾਬ ਸਾਡੇ ਸਕੂਟਰ ਦੀ ਲਾਈ ਲਈ ਖਰਾਬ ਹੋ ਗਈ ਹੈ ਸਕੂਟਰਾਂ ਨਾਲ ਬੰਦਾ ਵੀ ਜਿਹੜਾ ਨਾ ਉਹ ਵੀ ਲਗਾ ਗਿਆ ਸਾਈਆਂ ਜਗਾ ਪੰਚਰ ਲਵਾਉਣਾ ਉਹਨਾਂ ਦਾ ਤਰਲਾ ਕਰੀ ਇਹ ਗਏ ਉਹਨੇ ਪੰਜ ਸੱਤ ਕੁੱਤੇ ਉਠਾਏ ਲਾ ਕੇ ਬੱਜੇ ਵੱਜਣੇ ਉਹ ਆ ਗਏ ਉਹ ਆ ਗਏ ਨਿੰਦਰ ਸ਼ਿੰਦਰ ਪੂਰੀ ਹੋਈ ਜਾਂਦਾ ਆ ਮਗਰ ਸਾਡੀ ਘੱਟ ਗਈ ਇਹਨੇ ਸਾ ਕੋਟ ਮੂਮਨ ਬੁਲਾਇਆ ਜਨਾਬ ਠੀਕ ਹੈ ਤੇ ਆਈ ਸਾਡੇ ਨਾਲ ਬਹੁ ਗੇੜੀ ਹੋਈ ਆ ਤੇ ਹੁਣ ਮੋਟਰਸਾਈਕਲ ਸਾਨੂੰ ਦਾ ਲਾਇਆ ਪੰਚਰ ਨੇ ਦੋ ਵਾਰੀ ਟੂਬ ਚੈੱਕ ਕੀਤੀ ਆ ਪੰਚਰ ਕੋਲੇ ਨਿਕਲਿਆ ਹਵਾ ਬਾਰ ਕੁੱਤਾ ਜਿਹੜੇ ਤੇ ਹਵਾ ਲਾ ਵਿੱਚ ਤੁਹਾਡੇ ਨੀਤੀ ਵਿੱਚ ਫਰਕ ਆਈ ਭਾਈ ਚਲੋ ਤੁਹਾਡੀ ਤਾਂ ਠੀਕ ਹੋ ਗਈ ਤੁਸੀਂ ਕੋਈ ਆਰਾਮ ਟੋਪੇ ਕੀਤੀ ਨਾਂਦਾ ਦਾ ਨਿਕਲ ਗਿਆ ਨਾ ਮਰ ਜਿਹੜਾ ਬੜੀਆ ਜੰਗ ਨਿਕਲ ਗਿਆ ਨਾ ਤੁਹਾਡੇ ਠੀਕ ਹੋ ਗਈ ਇਹ ਆ ਵੇਖੋ ਮੋਟਰਸਾਈਕਲ ਅਸੀਂ ਨਾ ਵੇਚ ਰਹੇ ਆ ਯਾ ਗੱਡੀ ਤੇ ਵੀ ਚੰਦਾ ਵੀ ਹੋਏ ਤੇ ਜੇ ਸਾਡੇ ਤੇ ਤਮਾਰ ਹੈ ਤੇ ਮੀਨਿੰਗ ਹੈ ਨਾ ਸਾਡੀ ਯਾ ਵੀ ਨੀ ਨਿਕਲੀ ਅੱਖੀ ਵੇਖੋ ਨਾ ਓਏ ਹੋਏ ਹੋਏ ਅੱਜ ਮੈਂ ਦੋ ਡੰਗ ਸੋਣਾ ਜਾ ਬਾਰਾਂ ਦੇ ਡੰਗ ਕੁਛ ਕੀ ਲੈ ਕੇ ਚਮਨ ਲੋਟ ਕੇ ਲੈ ਗਏ ਚਮਨ ਕਿਹੜਾ ਮੈਂ ਹੁਣ ਜਾਣਾ ਕੰਮ ਨਵੇਂ ਕੰਮ ਤੇ ਜਾਣਾ ਸਭ ਤੇ ਫੇਰ ਖੜੇ ਹੋਣ ਨਾ ਲੱਗ ਗਿਆ ਛੁੱਟੀ ਹੈ ਜਾ